ਦੋਸਤੋ ਸੁਹਾਂਜਣਾ ਮੋਰਿੰਗਾ ਡਰਮਸਟਿਕ ਟ੍ਰੀ ਇਹਨਾਂ ਨਾਵਾਂ ਨਾਲ ਜਾਣਿਆ ਜਾਂਦਾ ਇਸ ਰੁੱਖ ਨੂੰ ਜਿਹੜਾ ਇਸ ਵੇਲੇ ਤੁਹਾਡੀ ਸਕਰੀਨ ਤੇ ਮੌਜੂਦ ਆ। ਇਹਨੂੰ ਮਿਰੇਕਲ ਮੋਰਿੰਗਾ ਵੀ ਕਿਹਾ ਜਾਂਦਾ। ਆਪਣੇ ਔਸ਼ਧੀਆ ਗੁਣਾਂ ਕਰਕੇ ਇਹ ਰੁੱਖ 300 ਬਿਮਾਰੀਆਂ ਦੇ ਤੋੜ ਦੇ ਤੌਰ ਤੇ ਜਾਣਿਆ ਜਾਂਦਾ। ਪਰ ਅੱਜ ਇਸ ਬੂਟੇ ਦਾ ਤੁਹਾਡੀ ਖੇਤੀ ਦੇ ਵਿੱਚ ਤੁਹਾਨੂੰ ਸਿੱਧਾ ਸਿੱਧਾ ਕੀ ਫਾਇਦਾ ਹੋ ਸਕਦਾ ਉਹਦੀ ਗੱਲ ਕਰਾਂਗੇ। ਇਸ ਵੇਲੇ ਤੁਹਾਡੀ ਸਕਰੀਨ ਤੇ ਆ ਜਿਹੜਾ ਕਲਿੱਪ ਚੱਲ ਰਿਹਾ ਇਹ ਕੇਲਿਆਂ ਦੀ ਵੈਰਾਈਟੀ ਹੈ G9। ਇਹ ਓਪਨ ਦੇ ਵਿੱਚ ਹੈ ਤੇ ਇਹਦੀ ਜਿਹੜੀ ਗਰੋਥ ਆ ਉਹ ਤੁਸੀਂ ਦੇਖ ਰਹੇ ਹੋ 4.5 ਫੁੱਟ ਤੱਕ ਦੀ ਗਰੋਥ ਹੈ। ਇਹਦੇ ਨਾਲ ਹੀ ਇਸੇ ਲਾਈਨ ਦੇ ਵਿੱਚ ਅੱਗੇ ਅਗਲੇ ਕਲਿੱਪ 'ਚ ਜਿਹੜੇ ਤੁਸੀਂ ਦੇਖ ਰਹੇ ਹੋ ਕੇਲੇ ਸੇਮ ਵਰਾਇਟੀ ਹੈ ਉਸੇ ਦਿਨ ਲੱਗੀ ਹੈ ਇਹਦੀ ਵੀ ਉਮਰ 1 ਸਾਲ ਹੈ। ਯਾਨੀ ਕਿ ਇਹ ਸਾਰੇ ਕੇਲੇ 1 ਸਾਲ ਪਹਿਲਾਂ ਲਾਏ ਗਏ ਸੀ। ਇਹ ਜਿਹੜੇ ਕੇਲੇ ਹੈ ਜਿਹੜੇ ਤੁਸੀਂ ਹੁਣ ਦੇਖ ਰਹੇ ਹੋ ਇਹਨਾਂ ਨੂੰ ਸੁਹਾਂਜਣੇ ਦੀ ਸਪੋਰਟ ਹੈ। ਇਹ ਸੁਹਾਂਜਣੇ ਦੀ ਛਾਂ ਥੱਲੇ ਮੌਜੂਦ ਨੇ ਅਤੇ ਨਤੀਜੇ ਵਜੋਂ ਇਹਨਾਂ ਦਾ ਜਿਹੜਾ ਕੱਦ ਹੈ 10-11 ਫੁੱਟ ਤੱਕ ਪਹੁੰਚ ਚੁੱਕਿਆ ਅਤੇ ਇਹਨਾਂ ਨੇ ਫਲ ਵੀ ਚੁੱਕ ਲਿਆ। ਹੁਣ ਦੇਖੋ ਜਿਹੜੇ ਬੂਟਿਆਂ ਨੂੰ ਸੁਹਾਂਜਣੇ ਦੀ ਸਪੋਰਟ ਆ ਉਹਨਾਂ ਦੀ ਗਰੋਥ 10-11 ਫੁੱਟ ਤੱਕ ਹੈ। ਜਿਹੜੇ ਬੂਟੇ ਓਪਨ 'ਚ ਲੱਗੇ ਹੋਏ ਆ ਸੇਮ ਡੇ ਸੇਮ ਵਰਾਇਟੀ ਉਹਨਾਂ ਦੀ ਗਰੋਥ 3.5 ਤੋਂ 4-5 ਫੁੱਟ ਦੇ ਵਿਚਾਲੇ ਰਹਿ ਗਈ। ਇਹਦੇ ਤੋਂ ਧਿਆਨ 'ਚ ਆਉਂਦਾ ਕਿ ਜੇ ਅਸੀਂ ਬਾਗਬਾਨੀ ਦੇ ਵਿੱਚ ਖੇਤੀ ਕਰਦੇ ਹੋਏ ਸੁਹਾਂਜਣੇ ਦੀ ਸਪੋਰਟ ਦੇਈਏ ਆਪਣੇ ਬੂਟਿਆਂ ਨੂੰ, ਸੁਹਾਂਜਣਾ ਬੜੀ ਤੇਜ਼ੀ ਨਾਲ ਵਧਣ ਵਾਲਾ ਰੁੱਖ ਹੈ, ਤਾਂ ਇਹ ਤੁਹਾਡੇ ਕੇਲਿਆਂ ਨੂੰ ਅਤੇ ਕਿੰਨੂ ਵਰਗੇ ਜਿਹੜੇ ਪੌਦੇ ਹੈਗੇ ਆ ਉਹਨਾਂ ਨੂੰ ਬੜੀ ਸੋਹਣੀ ਸਪੋਰਟ ਦਿੰਦਾ। ਪ੍ਰਤੱਖ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਮੌਜੂਦ ਆ ਸਾਰਾ ਕੁਛ, ਦੂਰ ਤੱਕ ਚੱਲਦੇ ਹਾਂ ਤਾਂ ਪੂਰੀ ਵਧੀਆ ਗਰੋਥ ਹੈ। ਇੱਥੇ ਆ ਕੇ ਦੇਖੋਗੇ ਤਾਂ ਆਹ ਲੂੰਗਰ ਜਿਹੜਾ ਹੈਗਾ ਇਹਨੂੰ ਦੇਖੋ ਕਿੰਨਾ ਵਧੀਆ ਫਰੂਟ ਆਇਆ ਹੋਇਆ। ਸਾਰੇ ਇਸ ਬਾਹੀ ਦੇ ਉੱਤੇ ਸੁਹਾਂਜਣੇ ਦੇ ਬੂਟੇ ਆ ਅਤੇ ਉਹਨਾਂ ਦੇ ਅੱਗੇ ਕੇਲਾ ਲਾਇਆ ਗਿਆ। ਦੋਸਤੋ ਜਿਵੇਂ ਸੁਹਾਂਜਣੇ ਨੇ ਕੇਲੇ ਨੂੰ ਸਪੋਰਟ ਕੀਤਾ, ਕੇਲਾ ਗਰਮੀ ਦੇ ਵਿੱਚ ਲੋ ਅਤੇ ਉੱਚ ਤਾਪਮਾਨ ਦੇ ਅੱਗੇ ਗੋਡੇ ਟੇਕ ਦਿੰਦਾ, ਸਰਦੀਆਂ ਦੇ ਵਿੱਚ ਕੋਹਰੇ ਵਾਲੀ ਠੰਡ ਅੱਗੇ ਗੋਡੇ ਟੇਕ ਦਿੰਦਾ, ਪਰ ਇੱਥੇ ਸੁਹਾਂਜਣੇ ਨੇ ਇਹਨੂੰ ਦੋਹਾਂ ਤੋਂ ਸੁਰੱਖਿਅਤ ਕੀਤਾ। ਇਸੇ ਤਰ੍ਹਾਂ ਸੁਹਾਂਜਣਾ ਕਿੰਨੂ ਜਾਤੀ ਦੇ ਜਿਹੜੇ ਬੂਟੇ ਆ, ਖਾਸ ਤੌਰ 'ਤੇ ਕਿੰਨੂ ਦੇ ਜਿਹੜੇ ਬੂਟੇ ਆ ਉਹਨਾਂ ਨੂੰ ਵੀ ਉੱਚ ਤਾਪਮਾਨ ਅਤੇ ਕੋਹਰੇ ਵਰਗੇ ਲੋ ਟੈਂਪਰੇਚਰ ਵਾਲੇ ਦਿਨਾਂ ਦੇ ਤਾਪਮਾਨ ਤੋਂ ਸੇਫ ਅਤੇ ਸੁਰੱਖਿਅਤ ਰੱਖਦਾ। ਕਿੰਨੂ ਦੇ ਬੂਟਿਆਂ ਨੂੰ ਆਪਣੇ ਸਹੀ ਵਾਧੇ ਵਿਕਾਸ ਵਾਸਤੇ ਅਤੇ ਭਰਪੂਰ ਮਾਤਰਾ 'ਚ ਫਲ ਦੇਣ ਵਾਸਤੇ 12,500 ਕੈਂਡਲ ਲਾਈਟ ਰੌਸ਼ਨੀ ਚਾਹੀਦੀ ਹੁੰਦੀ ਹੈ, ਜਿਹੜੀ ਕਿ ਜੇ ਤੁਸੀਂ ਓਪਨ ਵਿੱਚ ਕਿੰਨੂ ਦਾ ਬਾਗ ਲਾਉਂਦੇ ਹੋ ਤਾਂ ਉਹਨੂੰ ਇੰਨੀ ਮਾਤਰਾ 'ਚ ਨਹੀਂ, ਇਦੋਂ ਕਈ ਗੁਣਾ ਜ਼ਿਆਦਾ ਮਾਤਰਾ 'ਚ ਮਿਲਦੀ ਹੈ। ਉਹਦੇ ਕਰਕੇ ਬੂਟੇ ਸਟ੍ਰੈਸ 'ਚ ਵੀ ਜਾਂਦੇ ਆ, ਬਿਮਾਰੀਆਂ ਦਾ ਸ਼ਿਕਾਰ ਵੀ ਹੁੰਦੇ ਆ। ਪਰ ਜੇ ਤੁਸੀਂ ਕਿੰਨੂ ਦੇ ਬੂਟਿਆਂ ਨੂੰ ਸੁਹਾਂਜਣੇ ਦੀ ਸਪੋਰਟ ਦੇ ਦਿਓ ਬਾਗ ਦੇ ਵਿੱਚ, ਨਾਲ ਸੁਹਾਂਜਣਾ ਐਡ ਕਰ ਦਿਓ ਕਿੰਨੂ ਦੇ ਬਾਗ ਦੇ ਵਿੱਚ, ਤਾਂ ਉਹਨਾਂ ਬੂਟਿਆਂ ਤੱਕ ਸੁਹਾਂਜਣੇ ਦੇ ਪੱਤਿਆਂ ਰਾਹੀਂ ਜਿਹੜੀ ਹੈ ਰੌਸ਼ਨੀ ਛਣ ਕੇ 12,500 ਕੈਂਡਲ ਲਾਈਟ ਤੱਕ ਹੀ ਪਹੁੰਚੇਗੀ। ਨਤੀਜੇ ਵਜੋਂ ਤੁਹਾਡੇ ਕਿੰਨੂ ਦੇ ਬੂਟੇ ਵੀ ਪੂਰਾ ਜ਼ਬਰਦਸਤ ਫਲ ਦੇਣਗੇ, ਸੋਹਣੀ ਗਰੋਥ ਕਰਨਗੇ ਇਹਨਾਂ ਕੇਲਿਆਂ ਦੇ ਬੂਟਿਆਂ ਵਾਂਗੂ। ਹੁਣ ਸੁਹਾਂਜਣੇ ਦੇ ਬੂਟੇ ਦੀ ਖਾਸੀਅਤ ਇਹ ਹੈ ਕਿ ਇਹਦੇ ਪੱਤਿਆਂ ਦੀ ਛਾਂ ਤੁਹਾਡੀ ਕਿਸੇ ਵੀ ਫਸਲ ਵਾਸਤੇ ਚੰਗੀ ਹੈ। ਆਪਾਂ ਆਮ ਤੌਰ 'ਤੇ ਦੇਖਦੇ ਹਾਂ ਕਿ ਬਹੁਤੇ ਪੌਦਿਆਂ ਦੀ ਛਾਂ ਤੁਹਾਡੀ ਫਸਲ ਨੂੰ ਨੁਕਸਾਨ ਪਹੁੰਚਾਉਂਦੀ ਹੈ ਗਰੋਥ ਪੱਖੋਂ, ਝਾੜ ਪੱਖੋਂ, ਪਰ ਸੁਹਾਂਜਣੇ ਦੇ ਬੂਟੇ ਦੇ ਪੱਤਿਆਂ ਦੀ ਛਾਂ, ਜੰਡ ਦੇ ਬੂਟੇ ਦੇ ਪੱਤਿਆਂ ਦੀ ਛਾਂ ਤੁਹਾਡੀ ਫਸਲ ਨੂੰ ਸਪੋਰਟ ਕਰਦੀ ਹੈ, ਜਿੰਨੀ ਉਹਨੂੰ ਰੌਸ਼ਨੀ ਨਿੱਘ ਜਿੰਨਾ ਚਾਹੀਦਾ ਉਨਾ ਦਿੰਦੀ ਹੈ। ਸਿਆਲਾਂ 'ਚ ਜਿੰਨਾ ਨਿੱਘ ਚਾਹੀਦਾ ਉਨਾ ਨਿੱਘ ਦਿੰਦੀ ਹੈ, ਗਰਮੀਆਂ 'ਚ
जिन्नी शीतलता चाहिए उन्नी शीतलता दिंदी आ। सो एक तो यह हो गया कि यदि छां हरेक फसल लई चंगी आ, दूसरा ये पत्ते जदों झड़दे आ तो बड़ी तेजी नाल डीकंपोज होकर खाद दे विच बदल जांदे आ, ते थल्ले जिहड़ी फसल हुंदी आ उहनूं बड़ी घेंट सपोर्ट करदे आ। इहदे पंज दे पंज भाग जड़ तना पत्ते फुल फल दवाई वजों तुसीं सिद्धे ही अपनी खुराक का हिस्सा बना सकते हो। उस संबंध के बड़िया वीडियोज़ पईआं, वो तुसीं देखिया होणियां, तुसीं देख भी सकते हो, पर तुहाडी खेती के संबंध में सुहांजणा किन्नी शानदार भूमिका निभा सकता है, तुहाडी बागबानी खास करके केले अते किन्नू दी बागबानी नूं सपोर्ट करन पक्खों, वो मैं तुहाडे नाल इत्थों लाइव प्रत्यक्ष रूप के साझा किया।